वाहेगुरु जी का खालसा वाहेगुरु जी की फतेह जी। स्वागत अज की नवी वीडियो में तुहाडा। आस करना तुसी सारे चढ़दी कला विच होवोंगे जी, तंदुरुस्त होवोंगे। सो जी अज दे व्लॉग की शुरुआत करते हैं। आपां सामने धुप किन्नी ज़्यादा, गड्डी कढ लई है जी। आप जा रहे सके जी कुछ घर का समान वगैरा लैन शहर नू, शहर हुशियारपुर। सो आप गए, चलो ब्लॉग स्टार्ट कर लेने। टाइम हो गया 6:30, प्रॉपर 6:30 नहीं होए, 6:24 हो गए, 6-7 मिनट रह गए जी। सुस्ती हजे भी पई हुई है। एक्चुअली रात को नींद नहीं पूरी हुई हुई सी, तो वो भी दस दा क्यों। और सवेरे जल्दी उठना होंदा है, तो नींद चंगी तरह पूरी नहीं हुई। दोपहरे झुट लाया थोड़ा जहा नींद दा, ते हजे तक सुस्ती पई हुई है। एक्चुअली राती क्यों नहीं सुते, साढ़े उत्थे लागे है ना, जानी गुआंढ दे विच ही आ, ते उत्थे एक स्ट्रीट डॉग आ, 3-4 बच्चे हैगे आ, ओह हुणे कुछ 35-40 दिन दे हो गए। ते वो एक ना कार थले आ गया जी। जदों गड्डी थले आया उस तो बाद मैनू साढ़े घर आंटी आते, उन्होंने मैं दस्या सीगा कि इदा इदा बहुत भी गल हुई है भी कुछ भी, जिदा हुण साढ़े को डॉग्स हैगे आ, ते कुछ ना कुछ सानू माड़ा मोटा फिर भी पता हुंदा ना भी की उन्हूं फस्ट एड देनी है भी जो कुछ भी है। ते उन्हूं जाके जदों मैं देखिया डॉग नूं, उह तां सारा खुल्लिया होया सीगा, उहदी बैक बोन जिहड़ी हुंदी आ रीढ़ दी हड्डी, उत्थों लै के उह बुक वांगू सारा ढिड तक खुल गया सीगा। ईवन कि उहदी जिहड़ी इंटेस्टाइनस हैगियां आ अंदर अंदर लियां, सारा कुछ इहना इदां नंगा ही हो गया सी। सो उहनूं मौके ते आपां कल फस्ट एड दित्ती। फस्ट एड दे विच जो भी उहनूं जिद्दां एक दर्द दा टीका और जो भी उहनूं मेडिसिन उत्थे मेरे को सीगी उह मैं दित्ती उहनूं। ते जे उहनूं आपां रात पूरी रखदे उहनूं वी सवेर दा, शाम हो गई सीगी, शाम नूं कोई डॉक्टर वी नहीं मिल रिहा सीगा लागपास साडे कोई। तो जे आप मॉर्निंग तक वेट करते, वो अंदर मिट्टी इन्नी चल गई सी क्योंकि वो स्ट्रीट डॉग से राह दे, तुहानू पता मिट्टी हुंदी है, तो वह मिट्टी कारण वो रातों रात डैथ हो जानी सी, उहदी कंडीशन इदां दी सी। उहदे विच गुरु महाराज वल्लों बचाए हो गया कि वो ब्लीडिंग नहीं हुई, कोई नर्व डैमेज नहीं हुई। चक्कर की सीगा, सिर्फ उपरों स्किन सारी खुल गई सी। मैं तुहानू इमेजिज़ वो शेयर करदा सारा कुछ नाल। तो फर्ज़ बनता सीगा कि उहदा इलाज कराया जाए। फिर रात नूं आपां उहनूं डॉक्टर को लैके गए, मैं रातों रात फगवाड़े गया, उहदा ओपरेट होया। बहुत वीरां ने साथ दिता, जे कोई वीडियो उहनां विचों देख रहे आ सो उहनां दे आपां बहुत बहुत धन्नवादी हैं जी, उन्होंने इस काम दे विच सानूं पूरा सहयोग दिता। बाकी सिद्धू बाई का गाना भी आया है जी, कल का 6 तरीक का, कल नहीं 6 तरीक का नहीं, 6 बजे आया सीगा, 23 जून सीगी कल, अज 24 जून आ, कल 23 जून सी। सो बाई ने कड़िल कढ़े पूरे सुन के ना, बार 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 उही उहदे पुराने सारा कुछ रीकॉल हुंदी आ वी किदां किदां उहदा दुनियावी विचरना सीगा, ते बंदा जानी याद आउंदा। पहला तेल पवाईए, इत्थे कई वेले हुंदा वी नहीं हैगा इहनां कोल। पेट्रोल है जी, भाई हुंदा नहीं की गल बात है। पेट्रोल भाजी होना भी है 7 रुपए महंगा, बाकी बंपर वाला ਤੁਹਾਡੇ ਵਾਲਾ ਹਾਂ ਤੇ ਡੀਜ਼ਲ 5 ਰੁਪਏ। ਅੱਛਾ ਇਹ ਵੀ ਗੱਲ ਬਾਤ ਹੈ, ਇਹ ਵੀ ਹੋ ਗਿਆ ਹੁਣ ਥੋੜੇ ਕਿ ਦਿਨ ਹੋ ਗਏ। ਚਲੋ ਠੀਕ ਹੈ, ਅੱਗੇ ਪਵਾ ਲੈਂਦੇ ਲੋ ਜੀ। ਆਹੋ ਜਦੋਂ ਮਾਲਪੁਰ ਤੋਂ ਆਪਾਂ ਹੁਸ਼ਿਆਰਪੁਰ ਨੂੰ ਜਾਈਏ ਤਾਂ ਬਾਹੂਵਾਲ ਪਿੰਡ ਦੇ ਵਿੱਚ ਇੱਥੇ ਰਿਲਾਇੰਸ ਦਾ ਪੰਪ ਆ, ਪੈਟਰੋਲ ਪੰਪ, ਤੇ ਇੱਥੇ ਤੁਸੀਂ ਕਦੀ ਵੀ ਆ ਜਾਓ। ਮੋਸਟਲੀ ਮੇਰੇ ਨਾਲ ਤਾਂ ਇਦਾਂ ਹੋਇਆ ਵੀ
ਮੰਨ ਕੇ ਚੱਲੋ ਵੀ ਇਹ 6ਵੀਂ 7ਵੀਂ ਵਾਰ ਤਾਂ ਹੋਇਆ ਹੀ ਹੋਇਆ ਹੈ ਨਾ ਕਿ ਆਪਾਂ ਜਦੋਂ ਤੇਲ ਪਵਾਉਣ ਆਈਏ ਤਾਂ ਤੇਲ ਹੀ ਨਹੀਂ ਹੁੰਦਾ ਇਹਨਾਂ ਕੋਲ, ਖਾਸ ਕਰਕੇ ਪੈਟਰੋਲ, ਡੀਜ਼ਲ ਤਾਂ ਹੁੰਦਾ ਆ, ਪੈਟਰੋਲ ਦੇ ਵਿੱਚ ਪਤਾ ਨਹੀਂ ਕੀ ਚੱਕਰ ਆ। ਔਰ ਉਹਨੇ ਨਵੀਂ ਗੱਲ ਦੱਸੀ ਵੀ ਸਾਡੇ ਕੋਲ ਜਿਹੜਾ ਤੇਲ ਹੁੰਦਾ ਆ ਉਹ 7 ਰੁਪਈਏ ਉਹਨਾਂ ਨਾਲੋਂ ਬਾਕੀਆਂ ਪੰਪਾਂ ਨਾਲੋਂ ਮਹਿੰਗਾ ਹੁੰਦਾ। ਇਹ ਹੁਣ ਰੱਬ ਜਾਣੇ ਵੀ ਕੀ ਗੱਲਬਾਤ ਹੈ। ਡੀਜ਼ਲ ਵੀ ਮਹਿੰਗਾ ਹੁੰਦਾ ਕਹਿੰਦੇ, ਡੀਜ਼ਲ 5 ਰੁਪਏ ਮਹਿੰਗਾ, ਪੈਟਰੋਲ 7 ਰੁਪਏ। ਸੋ ਮੈਨੂੰ ਤਾਂ ਪਤਾ ਨਹੀਂ, ਤੁਸੀਂ ਵੀ ਦੱਸਿਓ ਵੀ ਇਹ ਹੈ ਗੱਲਬਾਤ ਕਿ ਨਹੀਂ, ਕਮੈਂਟਸ ਦੇ ਵਿੱਚ ਦੱਸਿਓ। ਅਤੇ ਆਪਾਂ ਚਲੋ ਥੋੜ੍ਹੀ ਥੋੜ੍ਹਾ ਜਿਹਾ ਅੱਗੇ ਇੱਕ ਹੋਰ ਪੰਪ ਹੈਗਾ ਉੱਥੋਂ ਪਵਾ ਲੈਣਾ, ਤੇਲ ਦੀ ਕੋਈ ਕਮੀ ਨਹੀਂ ਹੈਗੀ, ਬਾਬੇ ਨੇ ਖੁੱਲ੍ਹਾ ਲੰਗਰ ਲਾਇਆ ਤੇਲ ਦਾ। ਬਈ ਕਮਾਲ ਆ ਬਈ, ਹੌਂਸਲੇ ਨੂੰ ਦਾਤ ਆ, ਬੀਬੀ ਦੇ ਹੌਂਸਲੇ ਨੂੰ ਦਾਤ ਆ। ਇੰਨੀ ਟ੍ਰੈਫਿਕ ਦੇ ਵਿੱਚ ਆਹ ਬਹੁਤ ਜ਼ਿਆਦਾ ਟ੍ਰੈਫਿਕ ਆ, ਉਹਦੇ ਵਿੱਚ ਵੀ ਉਹ ਆਪਣਾ ਇਲੈਕਟ੍ਰਿਕ ਸਕੂਟਰ ਆ ਜਿਹੜੇ ਆ ਹੁੰਦੇ ਆ, ਮਿਹਨਤ ਆ ਬਈ, ਕਈਆਂ ਨੂੰ ਮਜ਼ਬੂਰੀ ਬਸ ਕਰਨੀ ਪੈਂਦੀ ਹੈ ਨਾ, ਅਗਲੀ ਵੀ ਕੋਈ ਮਜ਼ਬੂਰੀ ਨਹੀਂ ਲੱਗੀ ਹੋਣੀ ਕਿਹਨੂੰ, ਨਹੀਂ ਤਾਂ ਇੰਨੀ ਟ੍ਰੈਫਿਕ ਦੇ ਵਿੱਚ ਚਲਾਉਣ ਦੀ ਕੀ ਲੋੜ ਆ। ਚਲੋ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ, ਹੁਸ਼ਿਆਰਪੁਰ ਪਹੁੰਚ ਗਏ ਆ। ਅੱਜ ਮੋਟੋ ਵਲੋਗਿੰਗ ਕਰਨੀ ਹੈ ਹੁਸ਼ਿਆਰਪੁਰ ਸ਼ਹਿਰ 'ਚ। ਇੱਕ ਮੈਂ ਪੱਕਾ ਹੀ ਮੋਟਰਸਾਈਕਲ ਨਾ ਹੁਸ਼ਿਆਰਪੁਰ ਲੈ ਕੇ ਰੱਖਿਆ ਆਪਣਾ, ਜਦੋਂ ਇੱਥੇ ਕਿਤੇ ਘੁੰਮਣਾ ਫਿਰਨਾ ਹੋਵੇ ਤਾਂ ਆਪਾਂ ਮੋਟਰਸਾਈਕਲ ਚੱਕ ਲਈਦਾ ਹੁੰਦਾ। ਮੋਰੇ ਮਾਮੇ ਖੜੇ ਆ ਰੋਕਣ ਨੂੰ, ਮੈਨੂੰ ਵੀ ਰੋਕਿਆ ਸੀ ਇਹਨਾਂ ਨੇ, ਬਹੁਤ ਚਿਰ ਹੋ ਗਿਆ ਇੱਦਾਂ ਨਾ ਗਲੀਆਂ ਦੇ ਵਿੱਚ ਮੋਟਰਸਾਈਕਲ ਚਲਾਏ ਨੂੰ। ਇੱਕ ਮੋਟਰਸਾਈਕਲ ਹੱਥ ਨਹੀਂ ਲੱਗਦਾ ਅਜੇ। ਸ਼ਹਿਰ ਆਏ ਸੀਗੇ ਤਾਂ ਸੋਚਿਆ ਕਿ ਖਾ ਪੀ ਕੇ ਚੱਲਦੇ ਹਾਂ, ਘਰ ਜਾਂਦੇ ਨੂੰ ਲੇਟ ਹੋ ਜਾਣਾ ਫਿਰ 8:30 ਤੋਂ ਉੱਪਰ ਹੀ ਇੱਥੇ ਹੋ ਗਿਆ ਟਾਈਮ, 8:40, ਘਰ ਜਾਂਦਿਆਂ ਨੂੰ ਮੈਨੂੰ ਲੱਗਦਾ ਵੀ 9:30 ਤਾਂ ਵੱਜੇ ਹੀ ਜਾਣਗੇ। ਸੋ ਘਰ ਜਾ ਕੇ ਫਿਰ ਆਪਣੇ ਖਾਣ ਯੋਗ ਇੱਥੋਂ ਲੈ ਲਿਆ ਜੀ, ਮੰਮੀ ਲਈ ਵੀ ਥੋੜ੍ਹਾ ਬਹੁਤਾ ਲੈ ਲਿਆ, ਇੱਕ ਦੇ ਨਾਲ ਇੱਕ ਫ੍ਰੀ ਚੱਲਦਾ ਪਿਆ ਸੀ ਮੀਡੀਅਮ ਦੇ ਨਾਲ। ਨਹੀਂ ਟੇਸਟੀ ਹੋਊਗਾ, ਮੈਂ ਪਹਿਲਾਂ ਵੀ ਟੇਸਟ ਕੀਤਾ ਸੀ ਤਾਂ ਵਧੀਆ ਹੁੰਦਾ, ਭੁੱਖ ਲੱਗ ਗਈ, ਦੁਪਹਿਰੇ ਵੀ ਨਹੀਂ ਕੁਛ ਖਾਧਾ ਪੀਤਾ, ਮੈਡਮ ਨੇ ਰੌਲਾ ਪਾਇਆ ਹੋਇਆ ਸੀਗਾ ਕਿ ਮੈਨੂੰ ਨਾਲ ਲੈ ਕੇ ਚੱਲੋ ਸਮਾਨ ਲਿਆਉਣਾ ਸਮਾਨ ਲਿਆਉਣਾ, ਅਤੇ ਅੱਜ ਲੈ ਲਿਆ ਜੀ ਸਮਾਨ। ਘਰ ਦੇ ਵਿੱਚ ਨਾ ਗਾਹ ਬਹੁਤ ਪਿਆ ਹੋਇਆ ਕੰਮ ਚੱਲਣ ਕਰਕੇ, ਮਿੱਟੀ ਮਿੱਟੀ ਹੋਈ ਪਈ ਆ ਸਾਰੇ ਪਾਸੇ, ਔਰ ਕਿਸੇ ਪਾਸੇ ਜਾਣ ਨੂੰ ਰੂਹੀ ਨਹੀਂ ਕਰਦੀ ਹੈਗੀ, ਨਾ ਹੀ ਆਪਾਂ ਗਏ ਇੰਨੇ ਦਿਨਾਂ ਦੇ ਕਿਸੇ ਪਾਸੇ ਨੂੰ, ਅਤੇ ਅੱਜ ਥੋੜ੍ਹੀ ਬਹੁਤੀ ਆਊਟਿੰਗ ਵੀ ਹੋ ਗਈ ਔਰ ਆਪਾਂ ਇੰਜੋਏ ਵੀ ਕਰ ਲਿਆ ਨਾਲ ਦੀ ਨਾਲ। ਨੰਗੇ ਹੋ ਗਏ ਨਾ ਟਾਂਕੇ ਦੇ ਸਵੇਰੇ, ਉਹ ਪਿੱਛੇ ਪਿਆ ਹੋਣਾ ਤੇਰੇ, ਘੁੱਟ ਲਵਾ ਜੀ ਡੱਬੂ। ਮੈਂ ਦੁਆਰਤੀ ਚੱਲਾਂ ਉਹ ਫੀਮੇਲ ਕੋਲ, ਵੀ ਆਹ ਇੱਕ ਲਿਵਰ ਟੋਨਿਕ ਆ ਜੀ, ਉਹਨੂੰ ਭੁੱਖ ਨਹੀਂ ਲੱਗ ਰਹੀ ਤਾਂ ਇਹਦੇ ਨਾਲ ਭੁੱਖ ਲੱਗੂ, ਮੈਂ ਉਹਨੂੰ ਆਹ ਲਿਵਰ ਟੋਨਿਕ ਦੇ ਆਵਾਂ, ਭੁੱਖ ਲੱਗਣੀ ਸ਼ੁਰੂ ਹੋ ਜੂਗੀ। ਮੈਂ ਚੱਲਾਂ ਹੁਣ ਬਾਰੀ, ਕੋਈ ਨਾ ਘਰਦਿਆਂ ਨੂੰ ਪਤਾ ਲੱਗ ਜਾਣਾ, ਡੇਲੀ ਲੱਗ ਜਾਣਾ ਪਤਾ। ਗਰਮੀ ਬੜੀ ਆ ਬਾਹਰ, ਬਹੁਤ ਜ਼ਿਆਦਾ ਗਰਮੀ ਹੋ ਗਈ ਪਈ ਆ, ਧੱਕ ਪਈ ਆ। ਜਦੋਂ ਵੀ ਤੁਸੀਂ ਬਾਹਰਲੇ ਡੋਗ ਨੂੰ ਹੱਥ ਲਾ ਕੇ ਘਰ ਆਉਂਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਇਹ ਕਿ ਆਪਣੇ ਹੱਥ ਪੈਰ ਧੋ ਲਿਆ ਕਰੋ, ਫਿਰ ਆਪਣੇ ਪੈਟਸ ਨੂੰ ਹੱਥ ਲਾਇਆ ਕਰੋ, ਅਤੇ ਬਾਹਰਲੇ ਪੈਟਸ ਨਾਲ ਉਹਨਾਂ ਨੂੰ ਇਨਫੈਕਸ਼ਨ ਹੋ ਸਕਦੀ ਜਿਹੜੇ ਘਰ ਅੰਦਰ ਰੱਖੇ ਹੁੰਦੇ ਆ। ਸੋ ਇਹ ਜ਼ਰੂਰੀ ਆ ਕਿ ਚੰਗੀ ਤਰ੍ਹਾਂ ਹੈਂਡ ਵਾਸ਼ ਕਰਕੇ ਤੁਸੀਂ ਆਪਣੇ ਪੈਟਸ ਨੂੰ ਹੱਥ ਲਾਓ। ਆਹ ਮਿਲ ਲਓ ਜੀ ਸਾਡੀ ਖੁਸ਼ੀ ਨੂੰ, ਹੁਣ ਇਹਦੇ ਵਾਲ ਆ ਗਏ ਆ, ਪਹਿਲਾਂ ਛੋਟੇ ਛੋਟੇ ਸੀਗੇ ਹੁਣ ਬੜੇ ਬੜੇ ਹੋਣੇ ਸ਼ੁਰੂ ਹੋ ਗਏ ਆ। ਪਹਿਲਾਂ ਇਹਦੀ ਕੀਤੀ ਸੀ ਗਰੂਮਿੰਗ,
ਤੇ ਹੁਣ ਦੇਖੋ ਤੁਸੀਂ ਕਿੰਨਾ ਸੋਹਣਾ ਜਿਹਾ ਹੋ ਗਿਆ। ਉਹ ਸੋਹਣਿਆ, ਉਹ ਸੋਹਣਿਆ, ਮੈਂ ਚੁੱਚੀ ਮੈਂ ਚੁੱਚੀ ਮੈਂ ਚੁੱਚੀ ਮੈਂ ਚੁੱਚੀ। ਹੈਲੋ ਕਰ ਦੋ, ਹੈਲੋ ਕਰ, ਚੱਲ ਹੈਲੋ ਕਰ, ਹੈਲੋ ਹੈਲੋ ਕਰ, ਹੈਲੋ ਕਰ ਦੇ। ਇਹ ਕਾਰਟੂਨ ਹੈ ਸਾਡਾ, ਕਾਰਟੂਨ ਗਰਮੀ ਲੱਗਦੀ, ਪੱਖਾ ਚਲਾਓ। ਮੰਮੀ ਨੇ ਲੈ ਕੇ ਆਏ ਸੀਗੇ ਜੀ ਟਾਕੋ, ਆਪਾਂ ਤਾਂ ਖੋਲ ਕੇ ਦੇ, ਖੋਲ ਕੇ ਦੇਵਾਂ, ਖੋਲ ਦਿੰਦਾ ਖੋਲ ਦਿੰਦੇ ਖੋਲਣ ਦਾ। ਚੱਲ ਖੁਸ਼ੀ, ਦੰਦੀ ਨਾ ਮਾਰ, ਤੈਨੂੰ ਕੁਛ ਨੀ ਮਿਲਣਾ, ਤੈਨੂੰ ਕੁਛ ਨੀ ਮਿਲਣਾ ਇਹਦੇ ਵਿੱਚੋਂ, ਇਹ ਤੇਰੇ ਲਈ ਨਹੀਂ ਬਣਿਆ। ਓਕੇ, ਹਾਂ ਆਹ ਦੇਖ ਲਓ, ਇਹਨੂੰ ਪਹਿਲਾਂ ਲੱਤ ਲੱਗ ਜਾਂਦੀ ਹੈ ਵੀ ਮੈਂ ਵੀ ਖਾਣਾ, ਇਹ ਤੇਰੇ ਲਈ ਨਹੀਂ ਹੈਗਾ। ਇਹ ਕਾਹ ਨਹੀਂ ਖੁੱਲਦਾ ਹੋਇਆ, ਲਓ ਜੀ ਆਪਣੀ ਅੱਜ ਦੀ ਰੋਟੀ ਖਾ ਲਓ। ਇੱਕ ਵਲੌਗ ਨੂੰ ਗਰਮੀ 'ਚ ਬਣਾਉਣਾ ਨਾ ਬਹੁਤ ਔਖਾ ਆ, ਆਹ ਤੁਸੀਂ ਦੇਖ ਸਕਦੇ ਹੋ ਸਾਰਾ ਪਸੀਨੋ ਪਸੀਨੀ ਹੋਇਆ ਪਿਆ ਮੈਂ, ਅਤੇ ਪੱਖਾ ਉਦੋਂ ਤੱਕ ਕਿਉਂ ਫਿਰ ਵਿੱਚ ਨਾ ਪੱਖੇ ਦੀ ਆਵਾਜ਼ ਆਉਣ ਲੱਗ ਪੈਂਦੀ ਆ। ਅਤੇ ਆਪਾਂ ਹੁਣ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ, ਮਿਲਦੇ ਹਾਂ ਹੋਰ ਨਵੇਂ ਵਲੌਗ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਔਰ ਜਿਹੜੀ ਮੈਂ ਗੱਲ ਕਿ ਕਹਿਣਾ ਮੰਨਿਆ ਕਰੋ, ਸਟਰੀਟ ਡੌਗਸ ਦੀ ਹੈਲਪ ਜ਼ਰੂਰ ਕਰਿਆ ਕਰੋ। ਅਤੇ ਅੱਜ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।